السلام علیکم ورحمت اللہ وبرکاتہ، کیسے ہیں آپ سب؟ ہم بھی ٹھیک ٹھاک شکر الحمدللہ۔ تو آج میں آپ کو لے کے گئی ہوں، سب سے پہلے یہ ڈالر ہم ہیں۔ تو ادھر ہم کیوں آئے ہیں؟ اس لیے آئے ہیں کہ میرے جو بچے ہیں ان کے اسکول میں مووی نائٹ ہے، تو اس کے لیے بچوں کو تھوڑے سنیکس چاہیے تھے، تو ہم ادھر آئے ہیں۔ تو میں نے کہا آپ کو تھوڑی چیزیں بھی دکھا ہوئی ادھر کی، کہ سمر کے لحاظ سے ادھر کافی اچھی چیزیں آئی ہوئی ہیں۔ تو یہ میں آپ کو ساتھ ساتھ پکڑ کے دکھاتی جا رہی ہوں، آپ ساتھ ساتھ دیکھتے جائے۔ تو بس جی، کینیڈا میں باہر کی پردیش کی زندگی کا آپ کو پتہ ہے کہ جب ہم چھوٹے تھے ہمارے تو اور طرح کے فن تھے، اب یہ جو بچے ہیں ان کے اپنے فن ہیں، ادھر کے حساب سے تو جو انہیں کو انجوائے کرتے ہیں۔ سمجھتے ہوئے زمانہ یاد آمدہ جدو اسی پاکستان ہندے آئے تو ہوئے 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 کتنا مزہ آمدہ آیا، اپنی دوستاں نہ کھیڈنا کرنا گلاں کرنیا تے سکول دا زمانہ۔ لیکن یہ ہوندہ کہ آٹھ دور سنہری ہے، وہ ساڈا زمانہ ہے، اور ساڈیاں میموریز نے، اے بچیاں دا زمانہ ہے، بچیاں دیاں میموریز نے، جدو انہاں نے وڈیا ہونا انہاں کول انہاں دیاں اے میموریز ہونیاں نے، جس طرح اسی اپنا بچپن یاد کرنے آ۔ تے پھر میں انہاں نوں سنیک بچیاں نوں ویسے تے دینی آ ٹائم دے ٹائم، کوئی میں انہاں نوں اوور سنیکنگ نہیں کرواندی، لیکن ایو ہے کہ پھر مووی نائٹ تے انہاں نوں میں خوش کرنے واسطے تے لے کے گئی۔ تو پھر میں نال اپنیاں اتک کو تساں سمر دے لحاظ نال کڈے سونے کلر تے کڈیاں سونیاں چیزاں آئیاں نے۔ سمر وچ پورا کینیڈا ہی چمکا کے رکھ سکدے نے، تساں تے کہ کڈے کڈے سونے پھول لان دے، کتنا سونا صحیح سمر سیلیبریٹ کرتے ہیں۔ تو میں بھی بڑی چیزاں لانیاں نے باہر، تو سر تک کڈے کڈے سونے پھول میں لانے نے، لیکن یہ تو موسم سے اچھا ارحم، ہاں ارحم لین لگے سنیک۔ میں بچوں نے شروع سے عادت پائی ہے کہ جس ٹائم تو سب کوئی چیز لین جانا ہے، صرف اپنے واسطے نہیں لینی، تینوں عادت ہے کہ جس ٹائم چھوٹا میرا بچہ جڑا ہے تو کوئی چیز لے تو یہ تو کھانا ہی نہیں جتنا چیر دوسرے بھی نال نہ رل جان۔ تو یا پھر تھوڑے جہے نال میں گھر واسطے اور بھی چیزاں لے لیاں، تو میں ایویں بڑے پھول شل لانے نے، لیکن ہائیے تو موسم دا کوئی سمجھ ہی کوئی نہیں آمدی۔ پچھلی بار میں تھوڑے نال اپنی شیئر کی تھی کہ سپرنگ سمر دی، لیکن اس بعد پھر تھوڑی ٹھنڈ، تو کدے ٹھنڈ موسم چینج ہون لگے نے، کوئی سمجھ نہیں آمدی۔ تو پھر میں اتھے گئی تو میں کہا چلو تھوڑیاں جہاں اور چیزاں تک لیا، آرگنائزر شائزر میں دیکھنی ابھی کافی نے میرے کو، لیکن ہوتا ہے سم ٹائم کوئی بڑی سونی چیز آئی ہوتی ہے تو سا نہ چاہتے ابھی لے جاتے ہو۔ تو میں بڑا کار ڈالر اسٹور جانی ہوں، کام تو بغیر میں کدے نہیں گئی، کیونکہ پھر ہوں بچے وڈے ہو گئے ہیں اور طرح دیا چیزاں یوز ہوں، لیکن سم ٹائم تو ضرورت پی ہی جاتی ہے، لیکن پھر جس ٹائم تصا جانے ہو، جس ٹائم تصا تکتے ہو، تو کوئی نہ کوئی چیز تمہیں لب ہی جاتی ہے۔ تو میں تو اپنے دل سے بڑا کنٹرول رکھا اس واسطے کہ میرے کو کافی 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 سامان ہے، کافی چیزاں نے جڑیاں میں پلان کرنی پی کہ میں انہوں نے پہلا پہلا یوز کراں، کیونکہ نویاں لے لے کے جس ٹائم اسی رکھتے رہنے ہاں، پرانیاں سانوں یاد ہی کو نہیں رہنیاں۔ تو اس طرح ہوں مہنگائی کا اتنا دور ہے، تمہیں سارے پتا مہنگائی دن ب دن، یہ دیکھو اے مدر ڈے چیزیں آئی ہیں جی، ایڈیاں ایڈیاں سنیا تکو، پھر انہوں کا اپنا حساب ہے۔ حالا ماں تو بغیر بھی کوئی دن ہوتا ہے، وہ دن نہیں کہ جڑا ماں تو بغیر ہوے، ماں تو تکیا تو ایک منٹ مشکل ہوتا ہے۔ اے تکو کتنی سونی پلیٹ، کڈے کڈے سونے ڈیزائن ہے انہوں لوگوں واسطے جڑے نویں آمدے نے، تو انہوں نے اپنا کچن وغیرہ سٹارٹ کرنا ہے، تو سٹور بیسٹ ہے، تو وزٹ کر کے اپنا کچن بہت اچھے طریقے نال صحیح طریقے نال آرگنائز کر کے تو سونا جا کر سکتے ہیں۔ تو ویسے بھی جڑا طریقہ سلیک ہے عورت دے ہاتھ وچ ہوندا ہے، تو سا چھوٹیاں چھوٹیاں چیزاں نوں وی اچھے طریقے نال صاف ستھرے طریقے نال جس ٹائم رکھتے ہو تو اچھا لگتا ہے۔ رکھو نا، ہم اپنی شاپنگ ہاں لگے ہیں، سنو رکھو، چلو ٹھہرو میں کرتی ہوں۔ اوکے ٹھہرا، بس نظر آ گئی، اور یہ ہاں تے کچھ چیزاں انہیں لیا نے، کچھ میں لیا نے، تے سارے سنیک نے لے کے نہیں جانے، کچھ جڑے نے میں وچوں کڈ لاں دی تے کچھ ہی انہاں نال دان دی، کیونکہ تے کھانا کھوال کٹوراں دی، کیونکہ اتنے سنیک کھایا تے بچے بیمار ہو جان دے، تے انہاں میں انہاں دی پیکنگ کرنی پی ہاں مووی نائٹ واسطے۔ تے ایدے بعد میں تہاڈے نال دوسرا ولاگ وی شیئر کرنا، بچاں مسجد والے بچوں نوں عید دی ٹرپ کتھے لے کے گیا ہے، وہ بھی میں ریکارڈ کیتا، وہ بھی میں تہاڈے نال شیئر کرنا، لیکن میں کہ پہلا مووی نائٹ شیئر کر لاں، تے ایہدے نال میں دی رحم دی واٹر باٹل چھوٹے آئے نا، تے بھی لے جاندے آئے، تے اپنے والا بلینکٹ کوئی لے جاندے، لیکن ہوں تھوڑا وڈا تے وڈا بلینکٹ لے کے گیا، تے وڈا پلو لے کے گیا، کہندا میں اپنے دوستاں نال شیئر کرنا۔ چلو بچے جس طرح جس طرح خوش رہن، سانوں کے لگے جکن جکن وہ کہندے نے، پھر میں انہاں چاہ دینی ہاں نال، میں انہاں دی واٹر باٹل، کیونکہ بچیاں نال پھر زیادہ ضد کرو تے بچے چچڑے ہو جاندے نے، تے اللہ تعالیٰ بچیاں نوں خوش رکھے، انہاں نوں انہاں دیاں خوشیاں نصیب کرے، ہستے وستے رہن، تے ایسے طرح ساڈیاں اکھاں دے سامنے اے نہیں شال جس نے کہ انہاں نے زیادہ لینے، کیونکہ بچیاں
ਸਾਰਿਆਂ ਨੂੰ ਸ਼ੁਰੂ ਤੋਂ ਮੈਂ ਆਦਤ ਪਾਈ ਹੈ ਚੀਜ਼ ਸ਼ੇਅਰ ਕਰਕੇ ਖਾਣੇ ਦੀ, ਸ਼ੇਅਰਿੰਗ ਇਜ਼ ਕੇਅਰਿੰਗ, ਅਤੇ ਇਸ ਤਰ੍ਹਾਂ ਪਿਆਰ ਮੁਹੱਬਤ ਵੀ, ਕਿਉਂਕਿ ਫਿਰ ਥੋੜ੍ਹੀ ਚੀਜ਼ ਕੋਈ ਵੀ ਹੋਵੇ ਨਾ ਮੈਂ ਇਹਨਾਂ ਨੂੰ ਜ਼ਿਆਦਾ ਹੀ ਦੇਣੀ ਹਾਂ। ਵੈਸੇ ਵੀ ਮੈਂ ਸਕੂਲ ਵਿੱਚ ਫਿਰ ਕੁਝ ਨਾ ਕੁਝ ਇਹਨਾਂ ਨੂੰ ਪੈਕ ਕਰਕੇ ਤੋਰਦੀ ਰਹਿੰਦੀ ਹਾਂ, ਕਿਉਂਕਿ ਆਪਣੇ ਦੋਸਤਾਂ ਨਾਲ ਸ਼ੇਅਰ ਕਰ ਸਕਣ, ਅਤੇ ਇਸ ਵਾਸਤੇ ਜ਼ਿਆਦਾ ਸਨੈਕ ਲੈ ਕੇ ਚੱਲੀ ਹੈ। ਅਤੇ ਬਸ ਹੁਣ ਅਸੀਂ ਨਿਕਲ ਗਏ, ਜਾਂਦੇ ਪਿਆ, ਮਾਸ਼ਾਅੱਲਾ ਇਤਨਾ ਸੋਹਣਾ ਮੌਸਮ, ਇਤਨਾ ਸੋਹਣਾ ਮੌਸਮ, ਇੱਕ ਦੋ ਦਿਨ ਤਾਂ ਲੱਗਦਾ ਬਸ ਜੀ ਹੁਣ ਕੋਈ ਸਰਦੀ ਆਉਣੀ, ਹੁਣ ਗਰਮੀ ਆ ਗਈ ਹੈ, ਮੌਸਮ ਹੋ ਗਿਆ, ਲੇਕਿਨ ਕੁਝ ਪਤਾ ਹੀ ਕੋਈ ਲੱਗਦਾ, ਤੀਸਰੇ ਦਿਨ ਫਿਰ ਬਾਰਿਸ਼ ਹੋ ਜਾਂਦੀ ਹੈ, ਫਿਰ ਠੰਡ ਹੋ ਜਾਂਦੀ ਹੈ। ਅਤੇ ਹੁਣ ਤਾਂ ਪਾਕਿਸਤਾਨ ਵੀ ਸੁਣਿਆ ਇਤਨੀ ਬਾਰਿਸ਼ ਹੋਈ ਹੈ, ਇਤਨੀ ਬਾਰਿਸ਼ ਹੋਈ ਹੈ, ਅਤੇ ਓਲੇ ਛੋਲੇ ਵੀ ਪਏ ਨੇ ਸਾਰਾ। ਅਤੇ ਅੱਲਾਹ ਤਾਲਾ ਬਸ ਆਪਣਾ ਰਹਿਮ ਕਰੇ, ਗੰਦਮ ਪੱਕੀ ਹੈ, ਅਤੇ ਅੱਲਾਹ ਤਾਲਾ ਗਰੀਬ ਅਵਾਮ ਹੈ ਜਿਨ੍ਹਾਂ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਅੱਲਾਹ ਤਾਲਾ ਉਹਨਾਂ ਦੀ ਕਬੂਲ ਕਰੇ, ਉਹਨਾਂ ਨੂੰ ਖਾਣਾ ਨਸੀਬ ਕਰੇ। ਅਤੇ ਬਸ ਜੀ ਦੁਆ ਹੀ ਹੈ, ਔਰ ਕੰਮ ਦੀ ਕਿਸੇ ਵੀ ਕੰਮ ਦੀ ਜ਼ਿਆਦਤੀ ਵੀ ਨਹੀਂ ਸਹੀ ਹੁੰਦੀ, ਅਤੇ ਕਮੀ ਵੀ ਨਹੀਂ ਸਹੀ ਹੁੰਦੀ। ਅੱਲਾਹ ਤਾਲਾ ਬਸ ਹੈ ਕਿ ਮਹਿੰਗਾਈ ਅੱਗੇ ਹੀ ਸਮਾਨਾਂ 'ਤੇ ਹੈ, ਚਾਹੇ ਪਾਕਿਸਤਾਨ ਹੈ, ਚਾਹੇ ਇੱਥੇ ਹੈ, ਦੁਨੀਆ ਦੇ ਆਰ ਕੋਨੇ 'ਤੇ। ਅਤੇ ਜ਼ਾਹਿਰ ਹੈ ਜਿਨ੍ਹਾਂ ਲੋਕਾਂ ਕੋਲ ਵਸਾਇਲ ਨੇ, ਤੁਸੀਂ ਕਿਸੇ ਵੀ ਜਗ੍ਹਾ ਜਾਂਦੇ ਹੋ, ਤੁਹਾਨੂੰ ਲੱਗਦਾ ਨਹੀਂ ਕਿ ਮਹਿੰਗਾਈ ਇਤਨੀ ਜ਼ਿਆਦਾ ਸਾਰਾ, ਅਤੇ ਲੇਕਿਨ ਜਿਹੜੇ ਗਰੀਬ ਪਿੱਛੇ ਨੇ, ਕਿਉਂਕਿ ਅਸੀਂ ਤਾਂ ਇੱਕ 10% ਅਸੀਂ ਹੁਣ ਸਕੂਲ 'ਚ ਐਂਟਰ ਹੋਣੇ ਪਿਆ, ਤੁਸੀਂ ਸਮਝ ਲਓ ਕਿ 5% ਇਸ ਸਾਰੀਆਂ ਜਗ੍ਹਾ 'ਤੇ ਤੱਕ ਸੀ, ਲੇਕਿਨ ਜੇ ਅਸੀਂ ਬੈਕ ਪਿੱਛੇ ਜਾ ਕੇ ਅੱਗੇ ਪਿੱਛੇ ਦੇਖੋ ਨਾ, ਤਾਂ ਦੁਨੀਆ ਅਜੇ ਵੀ ਬੜੀ ਗੁਰਬਤ ਵਿੱਚ ਹੈ। ਅਤੇ ਬਸ ਅੱਲਾਹ ਤਾਲਾ ਉਹਨਾਂ 'ਤੇ ਆਪਣਾ ਰਹਿਮ ਕਰੇ, ਅੱਲਾਹ ਤਾਲਾ ਉਹਨਾਂ ਵਾਸਤੇ ਵਸਾਇਲ ਮੁਹੱਈਆ ਕਰੇ। ਅਤੇ ਚਲੋ ਅਸੀਂ ਸਕੂਲ ਆ ਗਿਆ, ਸਕੂਲ ਵਾਲਿਆਂ ਨੇ ਵੀ ਸਨੈਕ ਰੱਖੇ, ਅਤੇ ਅਰਹਮ ਦਾ ਦੋਸਤ ਉਹਨੇ ਜੁਆਇਨ ਕੀਤਾ, ਸਮਝ ਲਓ ਅਰਹਮ ਦਾ ਕਹਿੰਦੇ ਨੇ ਨਾ ਜਿਹੜਾ ਜਿਗਰੀ ਦੋਸਤ, ਇਹ ਲੜਕਾ ਅਤੇ ਅਰਹਮ ਇੱਕ ਦੂਸਰੇ ਤੋਂ ਬਗੈਰ ਰਹਿ ਹੀ ਨਹੀਂ ਸਕਦੇ, ਡੇਲੀ ਉਹ ਸਾਡੇ ਘਰ ਆਉਂਦਾ ਹੈ, ਅਤੇ ਅਰਹਮ ਤੋਂ ਬਗੈਰ ਉਹ ਨਾ ਕਿਤੇ ਜਾਂਦਾ ਹੈ ਅਤੇ ਨਾ ਕੋਈ। ਤਾਂ ਹੁਣ ਉਹਦੀ ਮਾਂ ਨੇ ਮੈਨੂੰ ਮੈਸੇਜ ਕੀਤਾ, ਮੈਂ ਕਿਹਾ ਕੋਈ ਗੱਲ ਨਹੀਂ ਚਲੋ, ਅਤੇ ਉਹਨੇ ਫਿਰ ਸਾਨੂੰ ਜੁਆਇਨ ਕਰ ਲਿਆ, ਅਤੇ ਉਹਨੇ ਸਨੈਕ ਲੈਣੇ ਆਏ। ਅਤੇ ਸਹੀ ਗੱਲ ਕਹਿੰਦੇ ਨੇ ਨਾ, ਯਾਰਾਂ ਨਾਲ ਬਹਾਰਾਂ, ਜੇ ਕੋਈ ਮਰਜ਼ੀ ਧੱਕੋ, ਬਚਪਨ ਦਾ ਬੱਚੇ ਬੱਚਿਆਂ ਨਾਲ ਕਿਤਨੇ ਹੋਸ਼, ਕਿਤਨਾ ਗੋਲਡਨ ਪੀਰੀਅਡ ਹੈ। ਬਾਕੀ ਸਾਰੀਆਂ ਚੀਜ਼ਾਂ ਫਿਰ ਵਕਤ ਦੇ ਨਾਲ ਨਾਲ ਤੁਸੀਂ ਜੋ ਜੋ ਵੱਡੇ ਹੁੰਦੇ ਹੋ ਤੋ ਆਉਂਦੀਆਂ ਰਹਿੰਦੀਆਂ ਨੇ, ਲੇਕਿਨ ਇਹ ਚੀਜ਼ਾਂ ਕੋਈ ਨਹੀਂ ਵਾਪਸ ਆਉਂਦੀਆਂ। ਇਹ ਬੱਚਿਆਂ ਵਾਸਤੇ ਬੜੀਆਂ ਮੈਮਰੀਜ਼, ਬੱਚੇ ਯਾਦ ਰੱਖਦੇ ਨੇ ਸਾਰਾ, ਅਤੇ ਅਜੇ ਤੱਕ ਬੱਚਿਆਂ ਦੇ ਸਕੂਲ ਚੇਂਜ ਹੋਣ ਜਾਂ ਕਿਤੇ ਜਾਣ, ਬੱਚਿਆਂ ਨੂੰ ਜਿਸ ਤਰ੍ਹਾਂ ਸਾਨੂੰ ਜ਼ਰਾ ਜ਼ਰਾ ਗੱਲ ਯਾਦ ਹੁੰਦੀ ਹੈ ਨਾ, ਇਸ ਤਰ੍ਹਾਂ ਬੱਚਿਆਂ ਨੂੰ ਵੀ ਜ਼ਰਾ ਜ਼ਰਾ ਗੱਲ ਯਾਦ ਹੁੰਦੀ ਹੈ। ਅਤੇ ਇਹ ਇਹਨਾਂ ਨੇ ਹੁਣ ਸਨੈਕ ਸ਼ੈਕ ਲਏ ਨੇ, ਅਤੇ ਹੁਣ ਜਿਮ ਦੇ ਅੰਦਰ ਹੀ ਇਹਨਾਂ ਨੇ ਨਾ ਮੂਵੀ ਵਾਲਾ ਰੱਖਿਆ ਹੁੰਦਾ, ਅਤੇ ਅਹਿਮਦ ਨੂੰ ਮੈਂ ਮਸਜਿਦ ਛੱਡ ਆਈ ਹਾਂ, ਅਤੇ ਮੈਂ ਜਿਹੜੀਆਂ ਮੈਂ ਹੁਣ ਥੋੜ੍ਹੀ ਦੇਰ ਇੱਥੇ ਬਵਾਂਗੀ, ਕਿਉਂਕਿ ਅਹਿਮਦ ਨੇ ਕਿਹਾ ਮੈਂ ਕੋਈ ਨਹੀਂ ਜਾਣਾ, ਮੈਂ ਕੋਈ ਨਹੀਂ ਤੱਕਣੀ, ਛੋਟੇ ਬੱਚੇ। ਅਤੇ ਫਿਰ ਮੈਂ ਹੁਣ ਫੋਰਸ ਨੇ ਜਿਸ ਤਰ੍ਹਾਂ ਬੱਚੇ ਖੁਸ਼ ਰਹਿਣ, ਤੋਂ ਸਭ ਬੱਚਿਆਂ ਦੀ ਐਕਸਾਈਟਮੈਂਟ ਦੇਖੋ, ਇਹ ਜੇ ਇਹ ਸਾਰੇ ਹੈ ਅਰਹਮ ਅਤੇ ਇਹਦੇ ਦੋਸਤ ਬੈਠੇ ਨੇ, ਹੁਣ ਮੂਵੀ ਸ਼ੁਰੂ ਹੋ ਗਈ ਹੈ, ਅਤੇ ਮੈਂ ਥੋੜ੍ਹੀ ਜਿਹੀ ਤੱਕਾਂ ਦੀ, ਫਿਰ ਅਹਿਮਦ ਨੂੰ ਪਿੱਕ ਕਰਨ ਦਾ ਟਾਈਮ ਹੋ ਜਾਏ ਤਾਂ ਮਸਜਿਦੋਂ, ਅਤੇ ਉਹਨੂੰ ਵੀ ਪਿੱਕ ਕਰਨ ਜਾਵਾਂ, ਅਤੇ ਉਹਨਾਂ ਨੂੰ ਵੀ ਛੁੱਟੀ ਹੁੰਦੀ, ਅਤੇ ਬਾਹਰ ਮੌਸਮ ਸਹੀ, ਅਤੇ ਉਹ ਵੀ ਬਾਸਕਿਟਬਾਲ ਖੇਡਣ ਲੱਗ ਪੈਂਦੇ ਨੇ। ਅਤੇ ਬਸ ਇਹ ਹੁਣ ਮੂਵੀ ਸ਼ੁਰੂ ਹੋ ਗਈ ਹੈ, ਹੁਣ ਮੂਵੀ ਦਾ ਨਾਮ ਮੈਨੂੰ ਭੁੱਲ ਗਿਆ, ਜੇ ਸਕਰੀਨ 'ਤੇ ਤੁਹਾਨੂੰ ਨਜ਼ਰ ਆ ਗਿਆ ਤਾਂ ਠੀਕ ਹੈ, ਲੇਕਿਨ ਪਤਾ ਨਹੀਂ ਕੋਲੰਬੀਆ ਨਹੀਂ ਆਇਆ, ਨਹੀਂ ਆਇਆ ਮੈਨੂੰ, ਮੈਂ ਹੁਣ ਭੁੱਲ ਗਈ। ਜੇ ਮੈਂ ਆਪਣੀ ਬੇਟੀ ਕੋਲ ਪੁੱਛਾਂਗੀ, ਅਤੇ ਇਹ ਮੂਵੀ, ਲੇਕਿਨ ਇਹ ਕਿ ਮੂਵੀ ਤੋਂ ਜ਼ਿਆਦਾ ਮੂਵੀ ਅਤੇ ਘਰ ਵੀ ਨੈੱਟਫਲਿਕਸ ਬੱਚੇ ਦੇਖਦੇ ਨੇ, ਬੱਚੇ ਖੁਸ਼ ਹੁੰਦੇ ਨੇ, ਜਿਸ ਬੱਚਿਆਂ ਨਾਲ ਇਕੱਠੇ ਬਹਿ ਕੇ ਤੱਕਦੇ ਨੇ, ਅਤੇ ਉਸੇ ਚੀਜ਼ ਦਾ ਮਜ਼ਾ ਉਹਨਾਂ ਨੂੰ ਦੁਬਾਲਾ ਹੋ ਜਾਂਦਾ, ਉਹਨਾਂ ਦੀ ਮੈਮਰੀ ਬਣ ਜਾਂਦੀ ਹੈ। ਅਤੇ ਬਾਕੀ ਜਿਹੜਾ ਉਹ ਹੀ ਖਾਣਾ ਪੀਣਾ ਤੁਸੀਂ ਘਰ ਵੀ ਖਾਂਦੇ ਹੋ, ਲੇਕਿਨ ਜਿਸ ਟਾਈਮ ਤੁਸੀਂ ਬਾਹਰ ਜਾ ਕੇ ਆਪਣੇ ਕਿਸੇ ਦੋਸਤ ਨਾਲ ਇੰਜੋਏ ਕਰਦੇ ਹੋ ਜਾਂ ਬਹਿੰਦੇ ਹੋ, ਅਤੇ ਉਹਦਾ ਇੱਕ ਹੋਰ ਚੀਜ਼ ਹੋ ਜਾਂਦੀ ਹੈ, ਚੀਜ਼ ਹੋ ਜਾਂਦੀ ਸਨੈਕ, ਉਹ ਜਿਹੜਾ ਬੰਦਾ ਇਕੱਲਿਆਂ ਬਹਿ ਕੇ ਵੀ ਖਾ ਲੈਂਦਾ, ਲੇਕਿਨ ਜਿਸ ਟਾਈਮ ਕਿਸੇ ਨਾਲ ਬਹਿ ਕੇ ਤੁਸੀਂ ਚੀਜ਼ ਖਾਂਦੇ ਹੋ, ਅਤੇ ਉਹਦਾ ਫਿਰ ਮਜ਼ਾ ਹੀ ਵੱਖਰਾ ਆਉਂਦਾ। ਅਤੇ ਬਸ ਜੀ ਇਹ ਲਾਈਟਾਂ ਬੰਦ ਕਰ ਦਿੰਦੇ, ਜੇ ਇੱਥੇ ਰਿਵਾਜ ਹਨੇਰੇ 'ਚ ਮੂਵੀ ਤੱਕਣੇ ਦਾ। ਅਬ ਹਾਂ ਅਬ ਮੈਂ ਆ ਗਈ ਹੂੰ ਮਸਜਿਦ ਮੇਂ, ਇਹ ਦੇਖੇ ਮਸਜਿਦ ਮੇਂ ਬੱਚੇ ਇੱਧਰ ਬਾਸਕਿਟਬਾਲ ਪਲੇ ਕਰ ਰਹੇ ਹੈ, ਤੋ ਇਧਰ ਸੇ ਮੈਨੇ ਅਰਹਮ ਕੋ ਅਹਿਮਦ ਕੋ ਇਤਨੀ ਮੁਸ਼ਕਲ ਸੇ ਨਿਕਾਲਾ, ਮੈਨੇ ਕਿਹਾ ਅਬ ਉਨਕੋ ਪਿੱਕ ਕਰਨਾ, ਫਿਰ ਮੈਂ ਗਾੜੀ ਮੇਂ ਬੈਠੀ ਰਹੀ, ਤੋ ਫਿਰ ਮੈਨੇ ਇਸਕੋ ਲਿਆ, ਫਿਰ ਇਸਕੋ ਪਿੱਕ ਕਰਨੇ ਕੇ ਇਸਕੋ ਲੈਣੇ ਕੇ ਬਾਅਦ ਫਿਰ ਦੁਬਾਰਾ ਸਕੂਲ ਮੇਂ ਜਾਊਂਗੀ, ਫਿਰ ਸਕੂਲ ਮੇਂ ਜਾ ਕੇ ਤੋ ਫਿਰ ਉਧਰ ਜਾ ਕੇ ਉਨਕੋ ਪਿੱਕ ਕਰੂੰਗੀ, ਔਰ ਅਰਹਮ ਕੇ ਦੋਸਤ ਕੋ ਛੋੜੂੰਗੀ। ਤੋ ਠੀਕ ਹੈ, ਇਨਸ਼ਾ ਅੱਲਾਹ ਤਾਲਾ ਤੁਹਾਡੇ ਨਾਲ ਆਪਣੀ ਨੈਕਸਟ ਬਹੁਤ ਅੱਛੀ ਵੀਡੀਓ 'ਚ ਮਿਲਾਂਗੀ, ਤੁਹਾਡੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਸ਼ੇਅਰ ਕਰਾਂਗੀ, ਕੁਕਿੰਗ ਸ਼ੇਅਰ ਕਰਾਂਗੀ, ਹੋਰ ਵੀ ਚੀਜ਼ਾਂ ਸ਼ੇਅਰ ਕਰਾਂਗੀ। ਲੇਕਿਨ ਫਿਲਹਾਲ ਮੈਂ ਇਹ ਤੋਂ ਬਾਅਦ ਸਟੈਪ ਬਾਏ ਸਟੈਪ ਜਿਹੜੇ ਵਲੋਗ ਇਸ ਤਰ੍ਹਾਂ ਦੇ ਨੇ ਉਹ ਸ਼ੇਅਰ ਕਰਨ ਲੱਗੀ ਹਾਂ, ਕਾਫੀ ਮੈਂ ਰੈਸਿਪੀ ਵੀ ਰਿਕਾਰਡ ਕੀਤੀਆਂ ਨੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੀ, ਅਤੇ ਹੁਣ ਅਰਹਮ ਦੇ ਦੋਸਤ ਨੂੰ ਡਰਾਪ ਕਰਾਂਗੀ ਅਤੇ ਘਰ ਜਾਵਾਂਗੀ। ਅਤੇ ਇਨਸ਼ਾਅੱਲਾ ਤਾਲਾ ਆਪਣਾ ਰੱਖਿਓ ਖਿਆਲ, ਮੈਨੂੰ ਵੀ ਰੱਖੋ ਦੁਆਵਾਂ ਵਿੱਚ ਯਾਦ, ਅਤੇ ਤੁਹਾਡਾ ਸਭ ਦਾ ਦਿਲ ਨਾਲ ਸ਼ੁਕਰੀਆ ਜਿਹੜਾ ਤੁਸੀਂ ਮੇਰੇ ਵਲੋਗ
ਵਲੌਗ ਦੇਖਦੇ ਹੋ, ਮੇਰੇ ਵਾਸਤੇ ਆਪਣਾ ਟਾਈਮ ਕੱਢਦੇ ਹੋ, ਤਾਂ ਮੈਂ ਵੀ ਨਹੀਂ ਚਾਹੁੰਦੀ ਨਾ ਤੁਹਾਡਾ ਟਾਈਮ ਵੇਸਟ ਹੋਵੇ ਨਾ ਮੇਰਾ ਟਾਈਮ ਵੇਸਟ ਹੋਵੇ, ਅਤੇ ਮਿਲ ਜੁਲ ਕੇ ਇੱਕ ਅੱਛਾ ਸਫ਼ਰ ਗੁਜ਼ਰੇ ਅਤੇ ਜ਼ਿੰਦਗੀ ਖੁਸ਼ਗਵਾਰ ਹੋਵੇ, ਅਤੇ ਇਹਦੇ ਵਿੱਚ ਹੀ ਮਜ਼ਾ ਹੈ। ਅਤੇ ਆਪਣਾ ਰੱਖਿਓ ਖਿਆਲ, ਮੈਨੂੰ ਦਿਓ ਇਜਾਜ਼ਤ, ਹੁਣ ਅਸੀਂ ਜਾਵਾਂਗੇ ਘਰ ਅਤੇ ਜਾ ਕੇ ਖਾਣਾ ਖਾਵਾਂਗੇ ਇਨਸ਼ਾ ਅੱਲਾਹ ਤਾਲਾ, ਅਤੇ ਫਿਰ ਤੁਹਾਨੂੰ ਮਿਲਾਂਗੀ। ਫੀ ਅਮਾਨ ਅੱਲਾਹ।